ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੇ ਬਹੁਤ ਵਲੌਗ ਦੇਖੇ ਹੋਣੇ ਆ ਜਿਨ੍ਹਾਂ ਦੇ ਵਿੱਚ ਬਹੁਤ ਹਾਸਾ ਮਜ਼ਾਕ ਆ ਜਾਂ ਕੁਛ ਫੈਮਿਲੀ ਦੇ ਨਾਲ ਆ ਜਾਂ ਹੈ ਨਾ। ਅਤੇ ਜਿਹੜਾ ਇਹ ਅੱਜ ਦਾ ਵਲੌਗ ਆ ਇਹਦੇ ਵਿੱਚ ਆਪਾਂ ਤੁਹਾਨੂੰ ਮੈਨੂੰ ਬਹੁਤ ਜਣਿਆਂ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਿਹੜੇ ਇੰਪਲੀਮੈਂਟਸ ਬਣਾਉਂਦੇ ਹੋ, ਤਵੀਆਂ ਬਣਾਉਂਦੇ ਹੋ, ਉਹ ਵਰਕ ਕਿਵੇਂ ਕਰਦੀਆਂ ਆ, ਅਤੇ ਉਹਨਾਂ ਦਾ ਕੋਈ ਵਲੌਗ ਬਣਾਇਓ। ਸੋ ਅੱਜ ਜਿਹੜਾ ਇਹ ਵਲੌਗ ਆ ਇਹਦੇ ਵਿੱਚ ਅਸੀਂ ਤਵੀਆਂ ਦਾ ਡੈਮੋ ਦੇਵਾਂਗੇ, ਜਿੰਦਰੇ ਦਾ ਡੈਮੋ ਦੇਵਾਂਗੇ, ਹੜਾਂ ਦਾ ਡੈਮੋ ਦੇਵਾਂਗੇ ਅਤੇ ਬਹੁਤ ਸਾਰੇ ਜਿਹੜੇ ਵੀ ਆਪਣੇ ਸੰਦ ਆ ਅਵੇਲੇਬਲ ਆ ਉਹਨਾਂ ਸਾਰਿਆਂ ਦਾ ਆਪਾਂ ਡੈਮੋ ਦੇਵਾਂਗੇ। ਅਤੇ ਸਾਡੇ ਪਿੰਡ ਸਾਡੇ ਅੰਕਲ ਜੀ ਆ ਉਹਨਾਂ ਨੇ ਲਿਆਂਦਾ ਆ ਨਵਾਂ ਟਰੈਕਟਰ, ਕਰਤਾਰ ਟਰੈਕਟਰ ਆ, ਅਤੇ ਕਰਤਾਰ ਕੰਬਾਈਨ ਵਾਲਿਆਂ ਦਾ ਕਰਤਾਰ ਟਰੈਕਟਰ ਆ, ਨਵਾਂ ਹੀ ਲਾਂਚ ਹੋਇਆ ਆ। ਸੋ ਉਹਦੇ ਨਾਲ ਆਪਾਂ ਆਪਣੀਆਂ ਤਵੀਆਂ ਦਾ ਡੈਮੋ ਦੇਵਾਂਗੇ। ਉਹ ਸਾਰੇ ਵੇਟ ਕਰਦੇ ਪਏ ਆ ਹੈ ਨਾ। ਅਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਸੁੱਖੇ ਅੰਕਲ ਦੇ ਖੂਹ 'ਤੇ। ਮੈਨੂੰ ਇਹਨਾਂ ਦਾ ਪੱਕਾ ਨਾਮ ਦਾ ਪਤਾ ਨਹੀਂ ਹੈਗਾ। ਅਤੇ ਸੋ ਇਹਨਾਂ ਨੇ ਟਰੈਕਟਰ ਲਿਆਂਦਾ ਆ ਅਤੇ ਆਪਾਂ ਉਹਨਾਂ ਦੇ ਨਾਲ ਆਪਣੀਆਂ 22 ਤਵੀਆਂ ਉਹ ਖਿੱਚਾਂਗੇ। ਚੱਲੇ ਤੁਸੀਂ ਵੀ ਦੇਖ ਕੇ ਜਾਓ। ਹੁਣ ਜਾ ਰਹੇ ਅਸੀਂ ਖੇਤ ਵੱਲ ਨੂੰ। ਅੰਕਲ ਜੀ ਆਪਣਾ ਟਰੈਕਟਰ ਲੈਣ ਗਏ ਆ, ਦੇਖਦੇ ਆ ਤਵੀਆਂ ਪਾ ਕੇ। ਆ ਘਰ ਨੂੰ ਜਾਣ ਨੂੰ ਕਾਹਲਾ ਹਜੇ ਆਇਆ ਹੋਣਾ, ਥੱਕ ਵੀ ਗਿਆ, ਐਵੇਂ ਚੱਲਾਂ। ਵੀਡੀਓ ਕੌਣ ਬਣਾਊਗਾ ਮੇਰੀਆਂ? ਲੈ ਤੂੰ ਬਣਾਉਣੀਆਂ, ਮੈਨੂੰ ਤੇਰੀਆਂ ਪਸੰਦ ਆ। ਉਹ ਆ ਗਿਆ ਟਰੈਕਟਰ, ਇਹ ਹੈਗਾ ਕਰਤਾਰ ਟਰੈਕਟਰ ਜਿਹੜਾ ਕਿ ਨਵਾਂ ਮਾਡਲ ਆਇਆ। ਇਹਦੇ ਵਿੱਚ ਹੈਗੀਆਂ ਤਵੀਆਂ। ਐਵੇਂ ਜਾਵਾਂ ਟਿਕਿਆ ਰਹੇ ਇੱਥੇ। ਤੇ ਜਿਹੜਾ ਟਰੈਕਟਰ ਆਇਆ ਹੈਗਾ ਕਰਤਾਰ 24। ਉਨਾਹਠ 36 ਟਰੈਕਟਰ ਦੇ ਮਗਰ 22 ਤਵੀਆਂ ਚਲਾ ਕੇ ਦੇਖਦੇ ਹਾਂ ਟਰੈਕਟਰ ਕਿੰਨਾ ਕੁ ਜ਼ੋਰ ਲੈਂਦਾ ਜਾਂ ਤਵੀਆਂ ਕਿੰਨਾ ਕੁ ਜ਼ੋਰ ਲੈਂਦੀਆਂ। ਤੂੰ ਵੀ ਨਾਲ ਬਹਿ ਜਾ, ਨਾਲ ਬਹਿ ਜਾ। ਮੈਨੂੰ ਖੇਤੀ ਬਾਰੇ ਬਹੁਤ ਘੱਟ ਪਤਾ ਆ, ਮੈਂ ਫਸਟ ਟਾਈਮ ਹੈ ਨਾ ਮਤਲਬ ਤਵੀਆਂ ਐਵੇਂ ਚੱਲਦੀਆਂ ਦੇਖਣੀਆਂ। ਜਿਹੜੀ ਤਵੀਆਂ ਦੀ ਅਤੇ ਟਰੈਕਟਰ ਦੀ ਪਰਫੋਰਮੈਂਸ ਆ ਉਹ ਆਪਾਂ ਅੰਕਲ ਹੁਣਾਂ ਤੋਂ ਉਹਦੇ ਰਿਵਿਊ ਲਵਾਂਗੇ, ਬਾਕੀ ਆਪਾਂ ਤੁਹਾਨੂੰ ਤਵੀਆਂ ਚੱਲਦੀਆਂ ਦਿਖਾ ਦਿੰਦੇ ਹਾਂ। ਕਿਉਂਕਿ ਸਾਡੇ ਖੇਤੀ ਹੈ ਨਹੀਂ ਤਾਂ ਸਾਨੂੰ ਇੰਨਾ ਪਤਾ ਵੀ ਨਹੀਂ ਹੈਗਾ, ਅਤੇ ਆਪਾਂ ਇਹਨਾਂ ਤੋਂ ਹੀ ਪੁੱਛ ਲਾਂਗੇ ਸਾਰਾ ਕੁਝ। ਚੱਲ ਜਾ ਬਹਿ ਜਾ। ਤਵੀਆਂ ਪੂਰੀਆਂ ਤਿੱਖੀਆਂ ਹੋਈਆਂ ਅਤੇ ਹਜੇ ਭਗਵਾਨ ਸਿੰਘ ਧੰਜਲ ਵਾਲਿਆਂ ਦੀਆਂ ਜਾਣੀ ਕਿ ਸਾਡੀਆਂ ਤਵੀਆਂ। ਆ ਤੁਸੀਂ ਦੇਖ ਲਓ
ਜਿਹੜੀਆਂ ਇਹ ਤਵੀਆਂ ਲਈਆਂ ਸਾਡੇ ਪਿੰਡ ਵਾਲਿਆਂ ਦੀਆਂ ਹੀ ਤਵੀਆਂ ਹੈ ਨਾ, ਅਤੇ ਇਹਨਾਂ ਨੇ ਮਤਲਬ 1.5 ਸਾਲ ਹੀ ਹੋਇਆ ਹਜੇ ਤਵੀਆਂ ਖਰੀਦਿਆ ਨੂੰ, ਸਾਲ 1.5 ਸਾਲ ਤਕਰੀਬਨ। ਅਤੇ ਤਵੀਆਂ ਅਤੇ ਟਰੈਕਟਰ ਤੁਸੀਂ ਦੇਖ ਲਓ, ਟਰੈਕਟਰ ਜ਼ੋਰ ਨਹੀਂ ਲੈ ਰਿਹਾ ਹੈਗਾ, ਅਤੇ ਕਿੰਨੀ ਪਾਵਰ ਦਾ ਟਰੈਕਟਰ ਆ, ਕਿਵੇਂ ਆ, ਇਹ ਸਾਰਾ ਆਪਾਂ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ। ਵੇ ਟਰੈਕਟਰ ਦੀ, ਕਰਤਾਰ ਟਰੈਕਟਰ ਦੀ ਸਾਡੀਆਂ ਤਵੀਆਂ ਦੇ ਨਾਲ ਪਰਫੋਰਮੈਂਸ ਕਿੱਦਾਂ ਦੀ ਆ, ਉਹ ਰਿਵਿਊ ਆਪਾਂ ਬਾਅਦ 'ਚ ਇਹਨਾਂ ਤੋਂ ਲੈਂਦੇ ਹਾਂ। ਸਕਦਾ ਵੀ ਟਰੈਕਟਰ ਬਾਰੇ ਅਤੇ ਐਗਰੀਕਲਚਰ ਦੇ ਸੰਦਾਂ ਬਾਰੇ, ਹੈ ਨਾ, ਕਿਉਂਕਿ ਇਹ ਡੇਲੀ ਯੂਜ ਕਰਦੇ ਆ, ਇਹਨਾਂ ਨੂੰ ਪਤਾ ਆ ਕਿਹੜੀ ਚੀਜ਼ ਵਧੀਆ ਕਿਹੜੀ ਕਿਵੇਂ ਆ। ਇਹ ਹੈਗੀਆਂ 22 ਤਵੀਆਂ। ਅਤੇ ਚਲੋ ਹੁਣ ਹਲ ਆ ਜਿਹੜੇ ਇਹ ਟਰਾਈ ਲਈ ਰੈਡੀ ਹੋ ਗਏ ਆ। ਇਹ ਹੈਗੀਆਂ ਜੀ 11-11 ਭਗਵਾਨ ਸਿੰਘ ਵਾਲਿਆਂ ਦੀਆਂ ਤਵੀਆਂ, ਪਤਾ ਹੀ ਹੋਣਾ ਤੁਹਾਨੂੰ ਸਾਰਿਆਂ ਨੂੰ। ਮੈਂ ਆਪਣੀਆਂ ਤਵੀਆਂ ਦੀ ਉਹ ਹੀ ਕਰੀ ਜਾਂਦੀ ਹਾਂ, ਵੀਡੀਓ ਹੀ ਬਣਾਈ ਜਾਂਦੀ ਹਾਂ, ਫਿਰ ਕੀ ਆ, ਹੈਗੀਆਂ ਵਧੀਆ ਤਾਂ ਹੈਗੀਆਂ ਹੀ ਆ। ਦੇਖ ਲਓ ਸਾਡੇ ਪਿੰਡ ਦੇ ਵਿੱਚ ਹੀ ਸਾਡੇ 5-7 ਸੈੱਟ ਚੱਲਦੇ ਆ। ਲੋਕਲ ਬੰਦਿਆਂ ਨੂੰ ਦਿੱਤਾ ਹੁੰਦਾ ਨਾ ਜਦੋਂ ਸੈੱਟ, ਉਦੋਂ ਚੀਜ਼ ਦੀ ਪਰਫੋਰਮੈਂਸ ਤਾਂ ਉਦੋਂ ਪਤਾ ਲੱਗਦਾ ਆ, ਹੈ ਨਾ। ਦੂਰ ਦੂਰ ਵਾਲਿਆਂ ਤੋਂ ਤਾਂ ਤੁਹਾਨੂੰ ਲੇਟ ਫੇਟ ਉਹਦੀ, ਇਹਦਾ ਇਹਦੇ ਵਿੱਚ ਮਤਲਬ ਕੀ ਕਮੀਆਂ ਜਾਂ ਉਹਦੇ ਵਿੱਚ ਕੀ ਆ, ਤਵੀਆਂ ਦੇ ਵਿੱਚ ਕਿੱਦਾਂ ਚੱਲਦੀਆਂ, ਉਹ ਤੁਹਾਨੂੰ ਲੇਟ ਪਤਾ ਲੱਗੂਗਾ। ਜਿਹੜੇ ਲੋਕਲ ਹੁੰਦੇ ਆ ਨਾ, ਉਹ ਆਪਾਂ ਨੂੰ ਝੱਟ ਆ ਕੇ ਦੱਸ ਜਾਂਦੇ ਆ ਵੀ ਇਹਦੇ ਵਿੱਚ ਆਹ ਕਮੀਆਂ, ਇੱਦਾਂ ਇਹਨੂੰ ਕਰੋ, ਇਹ ਵੋ, ਹੈ ਨਾ। ਇਹ ਹੈਗੇ ਆ 17 ਫੋਲਡਿੰਗ ਹਲ, ਅਤੇ ਆਹ ਤੁਸੀਂ ਦੇਖ ਲਓ ਟਰੈਕਟਰ ਜਮ੍ਹਾਂ ਨਹੀਂ ਜ਼ੋਰ ਲੈਂਦਾ ਹੈਗਾ, ਅਤੇ 17 ਹਲ ਵੀ ਪੂਰੇ ਜ਼ਮੀਨ ਦੇ ਵਿੱਚ ਆ। ਤੁਸੀਂ ਖੁਦ ਵੀਡੀਓ 'ਚ ਦੇਖ ਸਕਦੇ ਹੋ।
ਤੇ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਸਾਰਾ ਖੇਤ ਵਾਹ ਹੋ ਚੁੱਕਿਆ ਆ 15 ਕੁ ਮਿੰਟਾਂ ਦੇ ਵਿੱਚ ਹਨਾ 15 ਕੁ ਮਿੰਟਾਂ ਦੇ ਵਿੱਚ ਤੇ ਇਹ ਹੈਗੀਆਂ ਆ 11x11x22 ਤਵੀਆਂ ਤੇ ਰਹੇ ਨੇ ਆਪਣੇ ਹਲ ਤੇ ਹੁਣ ਆਪਾਂ ਜਿਹੜਾ ਇਹਨਾਂ ਨੇ ਅੰਕਲ ਹੋਣਾ ਨੇ ਨਵਾਂ ਟਰੈਕਟਰ ਲਿਆਂਦਾ ਕਰਤਾਰ ਟਰੈਕਟਰ ਤੁਸੀਂ ਕਰਤਾਰ ਟਰੈਕਟਰ ਇਹਨਾਂ ਦੀਆਂ ਕੰਬਾਈਨਸ ਤਾਂ ਸਾਰੇ ਦੇਖਦੇ ਹੀ ਹੋ ਤੇ ਇਹਨਾਂ ਨੇ ਫਸਟ ਟਾਈਮ ਆਪਣੇ ਸਾਡੇ ਪਿੰਡ ਦੇ ਵਿੱਚ ਆਇਆ ਕਰਤਾਰ ਟਰੈਕਟਰ ਤੇ ਆਪਾਂ ਇਹਨਾਂ ਦੀ ਪਰਫਾਰਮੈਂਸ ਟਰੈਕਟਰ ਦੇ ਨਾਲ ਸਾਡੀਆਂ ਤਵੀਆਂ ਦੀ ਕਿਵੇਂ ਦੀ ਆ ਉਹਦੇ ਬਾਰੇ ਪੁੱਛਦੇ ਹਾਂ। ਹਾਂਜੀ ਸਤਿ ਸ੍ਰੀ ਅਕਾਲ ਜੀ, ਮੈਂ ਸੁਖਵਿੰਦਰ ਸਿੰਘ ਬੱਸੀ ਪਿੰਡ ਘੋੜਾ ਜ਼ਿਲ੍ਹਾ ਜਲੰਧਰ। ਹਾਂਜੀ ਤਾਂ ਜੀ ਮੈਂ ਕਾਫੀ ਚਿਰ ਤੋਂ ਆਪਣੇ ਭਗਵਾਨ ਸਿੰਘ ਧੰਜਲ ਹੋਣਾਂ ਦੇ ਹੈਰੋ ਵਰਤ ਰਹੇ ਹਾਂ ਯਾਨੀ ਕਿ ਯਾਨੀ ਕਿ ਉਹ ਪਹਿਲਾਂ ਤੋਂ ਹੀ ਬਹੁਤ ਵਧੀਆ ਯਾਨੀ ਕਿ ਬਣਾ ਰਹੇ ਆ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ 22 ਤਵੀਆਂ ਆ ਯਾਨੀ ਕਿ ਬਹੁਤ ਵਧੀਆ ਯਾਨੀ ਕਿ ਚਲਾ ਚੱਲ ਰਹੀਆਂ ਆ। ਹਾਂਜੀ ਤੇ ਬਾਕੀ ਅਸੀਂ ਹੁਣ ਇੱਕ 17 ਫੋਲਡਿੰਗ ਤਾਂ ਹੁਣ ਅਸੀਂ ਟਰੈਕਟਰ ਬਾਏ ਕੀਤਾ ਹੈ ਕਰਤਾਰ ਵਾਲਿਆਂ ਦਾ। ਹਾਂਜੀ ਯਾਨੀ ਕਿ ਇਹ ਦੋ ਹੀ ਚੀਜ਼ਾਂ ਚਲਾ ਕੇ ਸਾਨੂੰ ਵਧੀਆ ਪ੍ਰੋਫਿਟ ਮਿਲੀ ਹੈ। ਤੁਸੀਂ ਮੈਨੂੰ ਪਹਿਲੇ ਇਹ ਦੱਸੋ ਕਰਤਾਰ ਟਰੈਕਟਰ ਆ ਜਿਹੜਾ ਇਹਦੇ ਨਾਲ 22 ਤਵੀਆਂ ਦੀ ਪਰਫਾਰਮੈਂਸ ਕਿੱਦਾਂ ਦੀ ਆ ਕਿੱਦਾਂ ਦਾ? ਬਹੁਤ ਵਧੀਆ ਕਿਉਂਕਿ ਇਹਦਾ ਕਲੋਸਕਰ ਦਾ ਇੰਜਣ ਆ ਜੀ। ਹਾਂਜੀ ਹੈ ਇੱਕ ਇਹਦੇ ਕਰਾਰੋ ਦਾ ਹਿੱਸਾ ਕਰਕੇ। ਹਾਂਜੀ ਤੇ ਬਾਕੀ ਟਾਇਰ ਵਗੈਰਾ ਬਾਕੀ ਤੇਲ ਦੀ ਖਪਤ ਬਹੁਤ ਘੱਟ ਆ ਯਾਨੀ ਕਿ ਅੱਛਾ ਅਸੀਂ ਬਾ ਕੇ ਦੇਖਿਆ ਯਾਨੀ ਕਿ ਬਹੁਤ ਵਧੀਆ ਯਾਨੀ ਕਿ ਸਾਨੂੰ ਲੱਗਾ ਆ। ਠੀਕ ਆ ਜੀ, ਇਹ ਕਿਹੜਾ ਮਾਡਲ ਆਪਾਂ ਕਿੱਦਾਂ ਮਤਲਬ 6936 ਮਾਡਲ ਹੈ ਇਸ 60 ਹਾਰਸ ਪਾਵਰ ਟਰੈਕਟਰ ਹੈ। ਹਾਂਜੀ ਹਾਂਜੀ ਤੇ ਜਿਹੜੀਆਂ ਸਾਡੀਆਂ ਤਵੀਆਂ ਆ ਇਹ ਕਿੰਨਾ ਕੁ ਜ਼ੋਰ ਲੈਂਦੀਆਂ ਆ ਇਹਦੇ ਪਿੱਛੇ? ਇਹ ਤਾਂ ਜੀ ਸਮੋ ਕਿ ਆਮ ਤਵੀਆਂ 8-8 ਨਾਲ ਲਾ ਲਓ ਜੀ ਤੁਸੀਂ 11 ਦਾ ਇੱਕ ਬਰਾਬਰ ਜੇ ਕਿਤੇ ਹੋਰ ਲਾਓਗੇ ਤਾਂ ਬਹੁਤ ਵਧੀਆ ਚੱਲ ਰਹੀਆਂ ਨੇ। ਤੇ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਆ ਇਹ? ਇਹ 60 ਹਾਰਸ ਪਾਵਰ ਦਾ ਜੀ। ਤੇ ਜਿੱਦਾਂ ਹੁਣ ਕਈ ਆਪਣੇ ਹੈਗੇ ਆ ਕਿਸਾਨ ਜਿਨ੍ਹਾਂ ਦੇ ਕੋਲ 65 ਹਾਰਸ ਪਾਵਰ ਦੇ ਟਰੈਕਟਰ ਹੁੰਦੇ ਆ, ਵੱਡੇ ਟਰੈਕਟਰ ਹੁੰਦੇ 4x4 ਵੀ ਹੁੰਦੇ, ਪਰ ਉਹ ਫਿਰ ਵੀ 18 ਤਵੀਆਂ ਤੋਂ ਉੱਪਰ ਨਹੀਂ ਟੱਪਦੇ ਹੈਗੇ ਬਈ। ਗਲਤ ਗੱਲ ਹੈ ਜੀ, ਜ਼ਿਆਦਾ ਹੀ ਮੇਰੇ ਹਿਸਾਬ ਨਾਲ ਇਹ 22 ਦੀ 24 ਵੀ ਖਿੱਚ ਸਕਦਾ ਜੇ ਹਿਸਾਬ ਨਾਲ ਇਹ ਹੈਗਾ ਆ। ਹਾਂਜੀ ਜੀ ਸਰ, ਆਪਣੇ ਹਿਸਾਬ ਨਾਲ। ਹਾਂਜੀ ਕਿਉਂਕਿ ਇਹਨਾਂ ਦੀ ਬਣਤਰ ਇੰਜਣ ਕਲੋਸਕਰ ਦੇ ਇੰਜਣ ਤੋਂ ਬਹੁਤ ਪਹਿਲਾਂ ਤੋਂ ਹੀ ਕਾਮਯਾਬ ਆ, ਨਾਲੇ ਕਰਤਾਰ ਕੰਪਨੀ ਜਿਹੜੀ ਆ 1975 ਤੋਂ ਕੰਬਾਈਨਾਂ ਬਣਾ ਰਹੀ ਆ। ਹਾਂਜੀ ਹਾਂਜੀ ਹਾਂਜੀ, ਇਹਨਾਂ ਦੀ ਤਕਨੀਕ ਦਾ ਫਰਕ ਬਹੁਤ ਹੈ। ਹਾਂਜੀ ਹਾਂਜੀ, ਲੰਮਾ ਟਾਈਮ ਅਰਸਾ ਹੋ ਗਿਆ ਇਹਨਾਂ ਨੂੰ, ਟਰੈਕਟਰ ਵੀ ਇਹਨਾਂ ਦੇ ਵਧੀਆ ਚੱਲ ਰਹੇ ਆ, ਅਸੀਂ ਵੀ ਦੇਖ ਕੇ ਟਰੈਕਟਰ ਲਿਆ ਇਸ ਕਰਕੇ। ਹਾਂਜੀ ਤੇ ਅੱਜ ਤੁਹਾਨੂੰ ਆਪਾਂ ਟਰੈਕਟਰ ਦਿਖਾਉਂਦੇ ਆ ਤੇ ਜਿਹੜਾ ਇਹ weight ਆ ਤੁਹਾਨੂੰ ਨਾਲ ਹੀ ਮਿਲਿਆ ਸੀ ਇਹਨਾਂ ਦੇ? ਟਰੈਕਟਰ ਦੇ ਨਾਲ weight ਮਿਲਿਆ ਜੀ। ਅੱਛਾ ਹਾਂਜੀ, ਤੇ ਬਾਕੀ ਟਰੈਕਟਰ ਦੀ ਬਣਤਰ ਬਾਕੀ ਹੋਰ ਕਰਾਰੋ ਦਾ ਹਿੱਸਾ ਕਰਕੇ। ਹਾਂਜੀ ਬਹੁਤ ਵਧੀਆ ਚੀਜ਼ ਆ। ਤੇ ਜਿਹੜਾ ਇਹਦੇ ਵਿੱਚ ਅੰਕਲ ਹੁਣੀ ਦੱਸਦੇ ਸੀ ਜਿਹੜਾ ਇਹਦੇ ਵਿੱਚ weight ਆ ਇਹ ਵੀ ਵਿੱਚ ਅਟੈਚ ਆ, ਛਤਰੀ ਵੀ ਨਾਲ ਸਾਰਾ ਕੁਝ ਟੋਟਲ ਅਟੈਚਮੈਂਟ ਟਰੈਕਟਰ ਦੇ ਨਾਲ ਮਿਲ ਰਿਹਾ ਹੈ ਯਾਨੀ ਕਿ ਕੋਈ ਐਕਸਟਰਾ ਆਪ ਇਹਦੇ ਹੈਨੀਗਾ ਚਾਰਜ ਵਗੈਰਾ। ਹਾਂਜੀ ਯਾਨੀ ਕਿ ਸਾਰਾ ਨਾਲ ਦੇ ਰਿਹਾ ਟਰੈਕਟਰ ਦੇ। ਠੀਕ ਆ ਜੀ, ਤੇ ਆ ਹਲਾਂ ਬਾਰੇ ਦੱਸਿਓ ਤੁਸੀਂ ਇਹ ਕਿਵੇਂ ਚੱਲਦੇ ਆ? ਹਲ ਵੀ ਬਹੁਤ ਵਧੀਆ ਚੱਲਦੇ ਆ ਜੀ, ਹੁਣ ਇਹਦੇ ਨਾਲ ਚਲਾ ਕੇ ਦੇਖਿਆ ਜੀ, ਬਹੁਤ ਵਧੀਆ ਪਰਫਾਰਮੈਂਸ ਮਿਲ ਗਿਆ ਸਾਨੂੰ। ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ ਹੈ, ਇਹ ਨਹੀਂ ਕਿ ਓਵਰਲੋਡ ਚੱਲਦਾ ਟਰੈਕਟਰ, ਬਹੁਤ ਵਧੀਆ ਚੱਲਦਾ। ਠੀਕ ਆ ਜੀ। ਹਾਂਜੀ ਤੇ ਤੁਹਾਡੀਆਂ ਹੈਰੋ ਜਿਹੜੀਆਂ ਇਹਦੇ ਵੀ ਕਹੀਏ ਯਾਨੀ ਕਿ ਜੇ ਹੋਰ 24 ਵੀ ਹੁਣ ਕਈਆਂ ਨੇ ਵੀਡੀਓ ਦੇ ਵਿੱਚ ਇਦਾਂ ਕਹਿਣਾ ਵੀ ਤੁਹਾਡੇ ਪਿੰਡ ਦੇ ਹੀ ਆ ਤੇ ਤੁਹਾਡੇ ਪਿੰਡ ਦੀਆਂ ਹੀ ਲਵਾਂਗੇ, ਤੇ ਮੇਰੀ ਗੱਲ ਸੁਣ, ਜਿਹੜੀ ਚੀਜ਼ ਲਵਾਂਗੇ ਦੀ ਮਸ਼ਹੂਰੀ ਦਾ ਕਰਾਂਗੇ ਨਾ, ਜੇ ਕੋਈ ਚੀਜ਼ ਚੱਲਦੀ ਨਾ ਹੋਵੇ ਤੇ ਮਸ਼ਹੂਰੀ ਕਿੱਦਾਂ ਕਰ ਦਵਾਂਗੇ ਆਪਾਂ? ਹਾਂਜੀ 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 ਹਾਂਜੀ, ਕਈਆਂ ਨੇ ਪੁੱਛਣਾ ਵੀ ਤੁਸੀਂ weight ਕਿਉਂ ਰੱਖਦੇ ਆ ਜੇ ਤਵੀਆਂ ਇੰਨੀਆਂ ਰੈਲੀਆਂ ਹੀ ਚੱਲਦੀਆਂ ਵਾਂ ਜਾਂ ਇਦਾਂ, ਉਹ ਵੀ ਆਪਾਂ ਅੰਕਲ ਜੀ ਤਾਂ ਉਹਦਾ ਸ਼ੱਕ ਵੀ ਕਢਵਾ ਹੀ ਲੈਂਦੇ ਆ। ਹਾਂਜੀ ਇਹ weight ਆਪਾਂ ਕਿਉਂ ਰੱਖਦੇ ਆ? ਕਈ ਕਹਿੰਦੇ ਆ ਵੀ ਬਾਜੂਲੇ ਕੋ ਕਰੜੀਆਂ ਜ਼ਮੀਨਾਂ ਜਿਨ੍ਹਾਂ ਦੇ ਵਿੱਚ ਨਹੀਂ ਲੱਗਦੀ ਹੈਰੋ ਫੇਰ ਭਾਵੇਂ ਲੋ ਤਾਂ ਉਹਦੇ ਨਾਲ ਫੇਰ ਵਧੀਆ ਹੁੰਦੀ ਹੈ, ਰੇਤਲੀ ਜ਼ਮੀਨ ਹੈ ਉਹਦੇ ਵਿੱਚ ਤਾਂ ਐਵੇਂ ਹੀ ਲੱਗ ਰਹੀਆਂ ਨਾ ਯਾਨੀ ਕਿ ਮੇਰੀ ਜ਼ਮੀਨ ਜਿਹੜੀ ਪੋਲੀ ਆ ਜਿਹਦਾ ਮਤਲਬ। ਹਾਂਜੀ ਜਿਹਦਾ ਮਤਲਬ ਜਿਆਦਾ ਕਰੜੀ ਜ਼ਮੀਨ ਆ ਜਾਂਦੀ ਉੱਤੇ ਭਾਰ ਰੱਖਦੇ ਉਦਾਂ ਨਹੀਂ ਹੈਗਾ, ਡਾਕਰ ਜ਼ਮੀਨ ਚੱਲਦੀਆਂ, ਡਾਕਰ ਜ਼ਮੀਨ ਜਿਹਦਾ ਡਾਕਰ ਜ਼ਮੀਨ ਲਈ ਜਿਹੜੀ ਆਪਣੀ ਜ਼ਮੀਨ ਹੈ ਤਾਂ ਮਿਕਸ ਆਮ ਚੱਲਦੀਆਂ ਹਨਾ, ਤੇ ਜਿਹੜੀਆਂ ਤਵੀਆਂ ਅਸੀਂ ਬਣਾ ਕੇ ਦਿੰਨੇ ਆ ਇਹ ਆਪਾਂ ਕਹਿ ਦਈਏ ਵੀ ਏਰੀਏ ਦੇ ਅਕੋਰਡਿੰਗ ਬਣਾ ਕੇ ਦਿੰਨੇ ਆ ਵੀ ਜਿਹੜੇ ਏਰੀਏ ਪਠਰਾਲੀ ਜ਼ਮੀਨ ਆ ਉੱਥੇ ਜ਼ਿਆਦਾ ਨਹੀਂ ਲੱਗਦੀਆਂ ਕਰਕੇ ਉੱਥੇ ਭਾਰ ਰੱਖਣਾ ਪੈਂਦਾ, ਹਾਂਜੀ ਆਮ ਨਾਰਮਲ ਜ਼ਮੀਨਾਂ 'ਚ ਤਾਂ ਆਟੋਮੈਟਿਕ ਜ਼ਿਆਦਾ ਲੱਗ ਰਹੀ। ਹਾਂਜੀ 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 ਹਾਂਜੀ, ਤੇ ਚਲੋ ਸੀ ਇਹ ਸੀ ਰਿਵਿਊ ਆਪਣੀਆਂ ਤਵੀਆਂ ਦੇ, ਨਾਲ ਦੀ ਨਾਲ ਕਰਤਾਰ ਟਰੈਕਟਰ ਦੇ ਵੀ ਰਿਵਿਊ ਹੋ ਗਏ, ਨਾਲ ਦੀ ਨਾਲ ਹਵਲਾਂ ਦੇ ਵੀ ਰਿਵਿਊ ਹੋ ਗਏ, ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ ਤੇ ਇਹਨਾਂ ਦਾ ਖੱਤਾ ਸਾਰਾ ਵਾਹ ਹੋ ਗਿਆ 15 ਮਿੰਟਾਂ 'ਚ ਜਿਹੜਾ ਕਿ ਕਿੰਨੇ ਦਿਨ ਤੋਂ ਆਏ ਨਹੀਂ ਸੀ ਇਹਨਾਂ ਨੇ। ਚਲੋ ਫਿਰ ਹੁਣ ਅਸੀਂ ਘਰ ਨੂੰ, ਅੰਕਲ ਦੇ ਖੂਹ ਵੱਲ। ਅੰਕਲ ਕਹਿੰਦੇ ਸਾਡੀ ਮੂੰਗੀ ਹੈ ਜੀ, ਸਾਡੇ ਆਪਣੇ ਏਰੀਏ 'ਚ ਪਹਿਲੀ ਵਾਰ ਮੂੰਗੀ ਦੀ ਫਸਲ, ਸਾਡੇ ਪਿੰਡ 'ਚ ਵੀ ਮਤਲਬ ਇਕੱਲਾ ਹੀ ਖੇਤ ਇਹਨਾਂ ਦਾ ਹੀ ਆ ਜਿਹ 'ਚ ਮੂੰਗੀ ਬੀਜੀ ਹੋਈ ਹੈ। ਤੇ ਇਹ ਸੀ ਸਾਡਾ ਅੱਜ ਦਾ ਵਲੌਗ, ਹੁਣ ਚੱਲੇ ਅਸੀਂ ਘਰ ਨੂੰ, ਇਹ ਮੁੰਡਾ ਮੇਰੀ ਹੈਲਪ ਕਰਾਉਂਦਾ ਹੁਣ ਵਲੌਗ ਬਣਾਉਣ ਦੇ ਵਿੱਚ, ਭੈਣਾਂ ਚੱਲਦੇ ਹਾਂ ਫਿਰ, ਬਾਏ ਬਾਏ।